ਵੈਲਕਮ ਪਿਆਰੇ ਨਾਜ਼ਰੀਨ, ਇੱਕ ਨਈ ਪੰਜਾਬੀ ਵੀਡੀਓ ਲੈ ਕੇ ਤੁਹਾਡੀ ਖਿਦਮਤ ਵਿੱਚ ਹਾਜ਼ਰ ਹਾਂ। ਇਸ ਵੀਡੀਓ 'ਚ ਅਸੀਂ ਜ਼ਿਕਰ ਕਰਾਂਗੇ ਸਾਲ 1977 ਦੇ ਵਿੱਚ ਰਿਲੀਜ਼ ਹੋਣ ਵਾਲੀ ਪੰਜਾਬੀ ਫਿਲਮ ਦਾਦਾ। ਇਸ ਫਿਲਮ ਨੂੰ DI ਪ੍ਰੋਡਕਸ਼ਨਸ ਦੇ ਬੈਨਰ ਤਲੇ ਪੇਸ਼ ਕੀਤਾ ਗਿਆ ਅਤੇ ਸੁਲਤਾਨ ਰਾਏ ਸਾਹਿਬ ਨੇ ਇਸ ਫਿਲਮ ਦੇ ਵਿੱਚ ਟਾਈਟਲ ਰੋਲ ਨਿਭਾਇਆ। ਪੰਜਾਬੀ ਫਿਲਮ ਦਾਦਾ ਦੇ ਹਦਾਇਤਕਾਰ ਦਾਊਦ ਭੱਟ ਸਨ। ਫਿਲਮ ਦੀ ਮੁਕੰਮਲ ਮਾਲੂਮਾਤ ਜਾਣਨ ਤੋਂ ਪਹਿਲੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਲਵੋ। ਪਿਆਰੇ ਨਾਜ਼ਰੀਨ, ਪੰਜਾਬੀ ਫਿਲਮ ਦਾਦਾ, ਇਸ ਦੇ ਫਿਲਮ ਸਾਜ਼ ਦਾਊਦ ਭੱਟ ਅਤੇ ਇਕਬਾਲ ਸ਼ਮਸ ਸਨ ਅਤੇ ਇਸ ਫਿਲਮ ਦੀ ਕਹਾਣੀ ਮੁਹੰਮਦ ਕਮਾਲ ਪਾਸ਼ਾ ਹੋਰਾਂ ਲਿਖੀ। ਮਿਊਜ਼ਿਕ ਦੀ ਗੱਲ ਕੀਤੀ ਜਾਏ ਤਾਂ ਇਸ ਫਿਲਮ ਦਾ ਮਿਊਜ਼ਿਕ ਤਾਫੋ ਨੇ ਤਰਤੀਬ ਦਿੱਤਾ ਅਤੇ ਅਕਸਬੰਦੀ ਦਾ ਸਾਰਾ ਕੰਮ ਇਕਬਾਲ ਸ਼ਮਸ ਨੇ ਮੁਕੰਮਲ ਕੀਤਾ ਅਤੇ ਮੈਡਮ ਨੂਰ ਜਹਾਂ, ਨਹੀਦ ਅਖਤਰ, ਮਹਿਨਾਜ਼ ਬੇਗਮ, ਮਸੂਦ ਰਾਣਾ ਅਤੇ ਰਜਬ ਅਲੀ ਦੀ ਆਵਾਜ਼ ਦੇ ਵਿੱਚ ਗੀਤ ਸ਼ਾਮਿਲ ਕੀਤੇ ਗਏ। ਇਸ ਫਿਲਮ ਦੇ ਵਿੱਚ ਤਮਾਮ ਗੀਤਾਂ ਦੀ ਸ਼ਾਇਰੀ ਨਾਜ਼ਿਸ਼ ਕਸ਼ਮੀਰੀ ਅਤੇ ਖਵਾਜਾ ਪਰਵੇਜ਼ ਹੋਰਾਂ ਨੇ ਕੀਤੀ। ਪੰਜਾਬੀ ਫਿਲਮ ਦਾਦਾ ਦੇ ਵਿੱਚ ਨਾਜ਼ਰੀਨ ਜੋ ਖੂਬਸੂਰਤ ਚਿਹਰੇ ਸ਼ਾਮਿਲ ਕੀਤੇ ਗਏ, ਨਜਮਾ ਸੁਲਤਾਨ ਰਾਹੀ, ਇਲਿਆਸ ਕਸ਼ਮੀਰੀ, ਸਾਵਨ, ਤਾਲਸ਼, ਨਬੀਲਾ, ਨੀਮੋ, ਬਹਾਰ, ਅਦੀਬ, ਸਲੀਮ ਹਸਨ, ਕਮਾਲ ਇਰਾਨੀ, ਜੱਗੀ ਮਲਕ, ਚੰਗੇਜ਼ੀ, ਅਲਤਾਫ ਖਾਨ, ਆਬਦ ਭੱਟ ਅਤੇ ਮੁਸਤਫਾ ਕੁਰੇਸ਼ੀ ਇਸ ਫਿਲਮ ਦੇ ਵਿੱਚ ਸ਼ਾਮਿਲ ਹੋਏ। ਇਸ ਪੰਜਾਬੀ ਫਿਲਮ ਦੇ ਵਿੱਚ ਟੋਟਲ ਗੀਤ 6 ਸ਼ਾਮਿਲ ਕੀਤੇ ਗਏ ਅਤੇ ਰਿਲੀਜ਼ਿੰਗ ਦੀ ਗੱਲ ਕਰੀਏ ਤਾਂ ਇਸ ਫਿਲਮ ਨੂੰ 9 ਜੂਨ 1977 ਦੇ ਵਿੱਚ ਪਾਕਿਸਤਾਨ ਭਾਰ ਦੇ ਵਿੱਚ ਰਿਲੀਜ਼ ਕੀਤਾ ਗਿਆ। ਵੀਡੀਓ ਅੱਛੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।